जिथे जिथे असीं जांदे आं मॉर्निंग वॉक करन उत्थे तुसीं वी साडे नाल बने रहियो ते जो जो उत्थे साडियां हैगियां मोमेंट्स हैगियां कैप्चर मैं करना करांगा जगह जगह ते तुसीं नाल बने रहियो साडे ते निकलन लगे असीं घरों बाहर इस टाइम मका रही हां हूँ निकल लगे हैं बाहर तो बाहर मिलते हैं ठीक है जी घरों से बाहर निकल रहे हैं असं जाते पे हाँ सैर करन जिथे असं सैर करते हो घर तो साढ़े बिल्कुल 5 मिनट का ही रस्ता है ग्राउंड बनी हुई है स्पैशल जिदा सैर करने वास्ते इतने काफ़ी ज़्यादा इतने जो म्यूनसीपैलिटी की ग्राउंड है इतने जिस शहर रह रहे अभी इतने काफ़ी लोग जो मतलब सवेरे उत्थे वॉक करते हैं पर मतलब नॉर्मल है कि सवेर तो लैके रात के ना 10 बजे तक खुली रहती ना ग्राउंड उसे कोई टाइम नहीं है लोग कोई दोपहरे सैर कर रहा कोई शाम को कर रहा कोई रात को कर रहा कोई सवेरे कर रहा डिपेंड करता मतलब कि किस टाइम पर जिस बंदे जिस टाइम पर सैर करने का टाइम मिलता है उस टाइम पर उस ग्राउंड में सैर करना चाहते अज अं जा रहे हैं देखो सवेर का टाइम है घट ही बंदे होने हैं क्लिपां दिखा दित्तियां पईआं चलो आ लागे ग्राउंड है जिहड़ी मेन स्पेशल वॉकिंग वास्ते बनी पई है इत्थे जाके वॉक करांगे ते नाल तुसीं बड़े रहो ते चलो चलदे आं फिर ठीक है जी वैसे मॉर्निंग वॉक जी है ना वो बहुत जरूरी है क्योंकि अजक ज़्यादा मैक्सीम प्रॉब्लम हो रही है हैल्थ में लैके हैल्थ इज़ वैल्थ जे हैल्थ हैगी है तो समझो उ धन है तो यही गल आप कहनी सी कि भाई हैल्थ में मास्ट तुम इंपोर्टेंस दो ठीक है क्योंकि अगर हैल्थ ताकि सही हैगी है तो कोई भी जिदा अजक मैं बार बार सवेरे सवेरे उस बीमारी का नहीं नाम लेना चाहता क्योंकि वो जी इम्यूनिटी खराब करती है जिदा तुम्हें पता अगर तुम एक्सरसाइज योगा अपने टाइम सर करते पे हैं थोड़ा बहुत भी 15-20 मिनट तो ताकि अंदरों मतलब हैल्थ इन्नी स्ट्रोंग हो जाती है कि छोटिया मोटिया बीमारियां तुम्हारा कोई भी कुछ नहीं बिगाड़ सकती बस यही मैं कहना चाहता तो यही संदेश देना चाहता तो तुम साढ़े नाल बने रहो कि असी हूँ बाहर निकल गए हैं ना वॉकिंग करते हैं तो नाले गल भी करते हैं वॉकिंग भी करते हैं तो बने रहो ठीक है जी मिलते हैं फिर हाँ जी ना इतने जिदा आप निकलते भी ना रस्ते जिम के बच्चे भी बंदे काफ़ी ज़्यादा एक्सरसाइज करते हैं सवेरे टाइम तो जिम वाले के सामने इधर पर खेलने वास्ते ही बनी है एक्सरसाइज करने वास्ते ग्राउंड बनी है वो तुम आप ही दिखाने जो काफ़ी लोग करते भी म्यूजिक अपना जिदा करते म्यूजिक ना ही करते ज्यादा जिन्ना वर्कआउट करते इतने साढ़े ना बने रहो तुम तो मिलते हैं तुम हूँ गल करना ¡Gracias!
ਹਾਂਜੀ ਇੱਥੇ ਅਸੀਂ ਪਹੁੰਚ ਗਏ ਹਾਂ ਇਹ ਜਿੱਥੇ ਅਸੀਂ ਗਰਾਊਂਡ 'ਚ ਸੈਰ ਕਰਾਂਗੇ ਇਹ ਉਹਦੀ ਐਂਟਰੀ ਹੈ ਖੁੱਲ੍ਹ ਚੁੱਕਾ ਹੈ ਉਸ ਟਾਈਮ ਅਤੇ ਬਾਕੀ ਜਿੱਦਾਂ ਲੋਕ ਅੰਦਰ ਐਂਟਰ ਹੋ ਗਏ ਆ ਜਿੱਦਾਂ ਇਹ ਪਹਿਲਾਂ ਟੈਂਪਰੇਚਰ ਚੈੱਕ ਕਰਦੇ ਆ ਫਿਰ ਹੀ ਅਸੀਂ ਅੰਦਰ ਸੈਰ ਕਰ ਸਕਦੇ ਹਾਂ ਉਹ ਇਹਨਾਂ ਦਾ ਟੈਂਪਰੇਚਰ ਚੈੱਕ ਕਰਦੇ ਪਏ ਆ ਅਤੇ ਚਲੋ ਮੈਂ ਵੀ ਚੱਲਦੀ ਹਾਂ ਹੁਣ ਅੰਦਰ ਕਰਦੀ ਹਾਂ ਸੈਰ ਅਤੇ ਮਿਲਦੀ ਹਾਂ ਤੁਹਾਨੂੰ ਤੁਹਾਨੂੰ ਦਿਖਾ ਦਿੰਦੀ ਹਾਂ ਪੂਰੀ ਗਰਾਊਂਡ ਜਿੱਥੇ ਅਸੀਂ ਸੈਰ ਕਰਨੀ ਆ ਹੁਣ ਪੂਰੀ ਗਰਾਊਂਡ ਦਿਖਾਓ ਆਹ ਦੇਖੋ ਜੀ ਗਰਾਊਂਡ ਦੀ ਐਂਟਰੀ ਅਤੇ ਆਹ ਅੰਦਰ ਆਉਂਦੇ ਸਾਰ ਹੀ ਗਰਾਊਂਡ ਦੇ ਨਾ ਆਹ ਗਰਾਊਂਡ ਹੈ ਕਾਫੀ ਵੱਡੀ ਹੈ ਗਰਾਊਂਡ ਹੁਣ ਅਸੀਂ ਇੱਥੇ ਨਾਲ ਨਾਲ ਤੁਹਾਡੇ ਨਾਲ ਵਾਕ ਕਰਾਂਗੇ ਅਤੇ ਨਾਲੇ ਗੱਲਾਂ ਬਾਤਾਂ ਕਰਾਂਗੇ ਠੀਕ ਹੈ ਜੀ ਅਤੇ ਤੁਸੀਂ ਸਾਡੇ ਨਾਲ ਵਾਕ ਕਰੋ ਇੱਥੇ ਲਾਈਵ ਠੀਕ ਹੈ ਰੀਤੂ ਦਾ ਹੋ ਗਈ ਆਪਣੀ ਸਪੀਡ ਚਾਲੂ ਕਰਤੀ ਉਹਨੇ ਆਪਣੀ ਦੇਖੋ ਕਿੰਨੀ ਕੁ ਸਪੀਡ ਰੱਖਦੀ ਆਪਣੀ ਇਹ ਹੁਣ ਮੈਂ ਵੀ ਤੁਰਿਆ ਇਹ ਤੋਂ ਬਾਅਦ ਅਸੀਂ ਵੀ ਸੈਰ ਕਰਨੀ ਹੈ ਬਾਅਦ 'ਚ ਨਾਲ ਸਾਡੇ ਬਣੇ ਰਹੋ ਹੈ ਠੀਕ ਹੈ ਹਾਂਜੀ ਅਸੀਂ ਸੈਰ ਦੇ ਵਿੱਚ ਤਾਂ ਆਪਣੀ ਸਪੀਡ ਚੱਕਦੀ ਹੈ ਅਤੇ ਹੁਣ ਤੁਸੀਂ ਕਹਿੰਦੇ ਹੋਣੇ ਹਾਂ ਮੂੰਹ ਦੇ ਉੱਪਰ ਮਾਸਕ ਲਾ ਦਿੱਤਾ ਕਿਉਂਕਿ ਜਿਹੜੇ ਇੱਥੇ ਵਰਕਆਊਟ ਕਰਦੇ ਆ ਜਾਂ ਰਨਿੰਗ ਕਰਨ ਆਉਂਦੇ ਆ ਜਾਂ ਐਕਸਰਸਾਈਜ਼ਾਂ ਕਰਦੇ ਨਾ ਇੱਥੇ ਆਣ ਕੇ ਜਿੱਦਾਂ ਜਿਮ ਹੋ ਗਏ ਆ ਉਹਨਾਂ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਸਾਹ ਚੜ੍ਹਦਾ ਬੰਦੇ ਨੂੰ ਅਗਰ ਮੂੰਹ 'ਤੇ ਮਾਸਕ ਲਾਇਆ ਹੋਵੇ ਤਾਂ ਪ੍ਰੋਬਲਮ ਹੁੰਦੀ ਹੈ ਸਾਹ ਅੱਛੀ ਤਰ੍ਹਾਂ ਨਹੀਂ ਆਉਂਦਾ ਨੋਰਮਲੀ ਤੇਜ਼ ਤੁਰਾਂਗੇ ਵਰਕਆਊਟ ਕਰਦਾ ਸਾਹ ਚੜ੍ਹਦਾ ਹੀ ਹੈ ਇਸ ਕਰਕੇ ਇੱਥੇ ਇਹ ਹੈ ਕਿ ਜਦੋਂ ਕੋਈ ਐਕਸਰਸਾਈਜ਼ ਕਰਦਾ ਹੋਵੇ ਨਾ ਉਸ ਟਾਈਮ ਤੁਸੀਂ ਮਾਸਕ ਤੋਂ ਬਗੈਰ ਜਿੱਦਾਂ ਰਨਿੰਗ ਵਗੈਰਾ ਵਗੈਰਾ ਜਿੱਦਾਂ ਕਰਦੇ ਆ ਹੈ ਨਾ ਕਰ ਸਕਦੇ ਹਾਂ ਨਾ ਹੁਣ ਅਸੀਂ ਤਾਂ ਵਾਕਿੰਗ ਕਰ ਰਹੇ ਹਾਂ ਜੋਗਿੰਗ ਹੋ ਗਈ ਇਹ ਅਤੇ ਉਹਦੇ ਵਾਸਤੇ ਅਸੀਂ ਇਹ ਮਾਸਕ ਲਾ ਦਿੱਤੇ ਆ ਇਹਦੀ ਕੋਈ ਪ੍ਰੋਬਲਮ ਨਹੀਂ ਆ ਠੀਕ ਹੈ ਜੀ ਹੁਣ ਆਪਾਂ ਗਰਾਊਂਡ 'ਚ ਆਪਣੀ ਸਪੀਡ ਚੱਕਦੀ ਪਈ ਇਸ ਟਾਈਮ ਸਵੇਰ ਦੀ ਤਾਜ਼ੀ ਹਵਾ ਲੈਂਦੇ ਪਏ ਹਾਂ ਤਾਂ ਮਾਸਕ ਨਾਲ ਤੁਹਾਨੂੰ ਪਤਾ ਉਹ ਗੱਲ ਨਹੀਂ ਬਣਦੀ ਹਾਂਜੀ ਫਰੈਸ਼ ਹਵਾ ਅੰਦਰ ਜਾਂਦੀ ਪਈ ਹੈ ਚਲੋ ਚਲੋ ਤੇਜ਼ ਤੇਜ਼ ਤੁਰਨਾ ਹੌਲੀ ਨਹੀਂ ਤੁਰਨਾ ਇਹ ਹੌਲੀ ਹੌਲੀ ਵਿੱਚ ਹੋ ਜਾਂਦੇ ਆ ਦੇਖੋ ਜੀ ਤੁਰਨਾ ਦੇਖੋ ਜੀ ਜੇ ਹੁਣ ਤੁਹਾਡੇ ਨਾਲ ਵੀਡੀਓ ਬਣਾਉਣੀ ਹੈ ਥੋੜ੍ਹਾ ਬਹੁਤਾ ਤੁਹਾਨੂੰ ਸਲੋ ਚੱਲਣਾ ਪੈਣਾ ਬਾਅਦ 'ਚੋਂ ਤਾਂ ਚਲੋ ਆਪਾਂ ਹੁਣ ਆਪਣਾ ਜਿਹੜਾ ਕੰਮ ਕਰਨਾ ਹੈ ਇੱਥੇ ਜਿਹੜਾ ਲਾਉਂਦੇ ਹੁੰਦੇ ਕਿੰਨੇ ਚੱਕਰ ਲਾਉਂਦੇ ਹੁੰਦੇ ਅਸੀਂ ਦੇਖੋ 5 ਲਾਣੇ ਕਿ 10 ਲਾਣੇ ਅੱਜ ਬਾ ਦੇਖੋ 5 ਅੱਜ 10 ਲਾਣੇ ਇਹਦੇ ਚੱਕਰ ਪਤਾ ਕੀ ਹੈ ਕਰੀਬ ਮੇਰੇ ਹਿਸਾਬ ਨਾਲ ਇੱਕ ਕਿਲੋਮੀਟਰ ਦੇ ਕਰੀਬ ਇੱਕ ਚੱਕਰ ਹੈ ਇਹ ਗਰਾਊਂਡ ਨਾ ਜਿੱਦਾਂ ਗਰਾਊਂਡ ਹੈਗੀ ਗੋਲ ਗੋਲ ਠੀਕ ਹੈ ਉਸ ਹਿਸਾਬ ਚੱਲੇ ਹੌਲੀ ਨਹੀਂ ਅਤੇ ਇਹ ਗੱਲ ਤਾਂ ਕਰ ਲੈਣ ਦਿਓ ਹੌਲੀ ਤੁਰ ਅਤੇ ਆਹ ਦੇਖੋ ਮੈਂ ਥੋੜ੍ਹਾ ਤੁਹਾਨੂੰ ਉੱਧਰ ਸਾਹਮਣੇ ਵੀ ਸੀਨ ਦਿਖਾ ਦਿੰਦਾ ਆਹ ਦੇਖੋ ਜੀ ਆਹ ਗਰਾਊਂਡ ਹੈ ਇੱਧਰ ਚੱਕਰ ਲਾਉਣਾ ਅਸੀਂ ਉਹ ਜਨਾਨੀਆਂ ਜਿਹੜੀਆਂ ਸੈਰ ਕਰਦੀਆਂ ਪਈਆਂ ਅਤੇ ਅਸੀਂ ਉੱਧਰ ਪਹੁੰਚਣਾ ਹੈ ਆਹ ਰਾਊਂਡ ਬਣਾਇਆ ਕੰਢੇ ਕੰਢੇ ਇਹਨਾਂ ਨੇ ਇੱਧਰੋਂ ਅਸੀਂ ਆ ਗਏ ਹਾਂ ਅਤੇ ਅੱਗੇ ਅਸੀਂ ਹੁਣ ਜਾਣਾ ਹੈ ਅਤੇ ਮਿਲਦੇ ਹਾਂ ਫਿਰ ਲੈ ਲੈ ਛੱਡ ਗਈ ਮੈਨੂੰ ਦੇਖਿਆ ਉਹ ਦੌੜ ਗਈ ਕਹਿੰਦੀ ਤੁਸੀਂ ਤਾਂ ਇਹੀ ਕੰਮ ਕਰੀਏ ਹੁਣ ਕੀ ਕਰੀਏ ਜੀ ਤੁਹਾਡੇ ਤੱਕ ਥੋੜ੍ਹੀ ਬਹੁਤੀ ਕਲਿੱਪ ਵਜਾਉਣੀ ਹੈ ਤਾਂ ਭਾਵੇਂ ਮੈਨੂੰ ਖੜ੍ਹੇ ਤਾਂ ਹੋਣਾ ਹੀ ਪੈਣਾ ਵਿੱਚ ਵਿੱਚ ਅਤੇ ਠੀਕ ਹੈ ਫਿਰ ਮਿਲਦੇ ਹਾਂ ਬਣੇ ਰਹੋ ਨਹੀਂ ਤਾਂ ਬਹੁਤ ਦੂਰ ਚੱਲ ਜਾਣਾ ਉਹਨੇ ਓਕੇ ਕੀ ਕਹਿੰਦੀ ਤੂੰ ਤਾਂ ਬੜੀ ਦੌੜੀ ਪਈ ਸੀ ਤੂੰ ਫੜ ਜਰਾ ਕੈਮਰਾ ਮੈਂ ਤੇਰੀ ਤੈਨੂੰ ਮੈਂ ਦੱਸਦਾ ਜਰਾ ਤੇਜ਼ ਤੁਰ ਕੇ ਹਾਂ ਦੇਖੋ ਜਾਂਦੇ ਪਏ ਤੇਜ਼ ਤੇਜ਼ ਹੌਲੀ ਤੁਰਦੇ ਪਏ ਤੁਸੀਂ ਥੋੜ੍ਹੀ ਸਪੀਡ ਚੱਕੋ ਆਹੋ ਜੇ ਸੈਰ ਕਰਨੀ ਹੈ ਜਰਾ ਸਰੀਰ 'ਚ ਗਰਮੀ ਤਾਂ ਆਵੇ ਤਾਂ ਹੀ ਫਾਇਦਾ ਹੈ ਸਵੇਰ ਦੀ ਸੈਰ ਦਾ ਇੱਦਾਂ ਦਾ ਕੋਈ ਮਜ਼ਾ ਹੀ ਨਹੀਂ ਉਹ ਦੇਖੋ ਕਿੱਥੇ ਪਹੁੰਚ ਗਈ ਹੈ ਮੇਰੀ ਵੇਟ ਵੀ ਨਹੀਂ ਕੀਤੀ ਦੌੜ ਗਏ ਉਹ ਦੇਖੋ ਉਹ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਉਹ ਜਾਂਦੇ ਪਏ ਆ ਲੈ ਰਨਿੰਗ ਕਰਨ ਲੱਗ ਗਏ ਦੌੜਨ ਲੱਗ ਗਏ ਚਲੋ ਮੈਂ ਅੱਗੇ ਤੁਹਾਨੂੰ ਦਿਖਾਉਂਦੀ ਹਾਂ ਇੱਥੇ ਕਾਫੀ ਦੂਰ ਨਜ਼ਰ ਆਉਂਦੇ ਪਏ ਨੇ ਉਹ ਦੇਖੋ ਜੀ ਸੈਰ ਕਰਦੇ ਕਰਦੇ ਹੁਣ ਇਹਨਾਂ ਨੇ ਦੌੜਨਾ ਸ਼ੁਰੂ ਕਰਤਾ ਕਹਿੰਦੇ ਹੁਣ ਜਰਾ ਚੰਗੀ ਤਰ੍ਹਾਂ ਹੁਣ ਸਰੀਰ 'ਚ ਗਰਮੀ ਪਾ ਲਮ ਉਹ ਦੇਖ ਤੇਜ਼ ਤੇਜ਼ ਬਹੁਤ ਹੌਲੀ ਦੌੜਦੇ ਪਏ ਓਏ ਹੋ ਸਾਹ ਤਾਂ ਨਹੀਂ ਚੜਿਆ
ਬਹੁਤ ਚੰਗੀ ਤੇਰੇ ਕੋਲ ਤਾਂ ਆਉਂਦਾ ਦੇਖੂੰ ਮੈਂ ਤੈਨੂੰ ਹੋਰ ਚਲੋ ਮੈਂ ਵੀ ਦੇਖਦੀ ਹਾਂ ਟਰਾਈ ਕਰਕੇ ਜੇ ਮੈਂ ਵੀ ਇੱਕ ਅੱਧਾ ਚੱਕਰ ਲਾ ਸਕਦੀ ਹੋਈ ਤਾਂ ਨਹੀਂ ਤਾਂ ਮੈਂ ਸੈਰੀ ਕਰਾਂਗੀ ਤੇਜ਼ ਤੇਜ਼ ਫਿਰ ਮਿਲਦੇ ਹਾਂ ਜੀ ਦੂਸਰਾ ਚੱਕਰ ਲਾਉਣ ਲੱਗੇ ਆ ਉਹ ਦੇਖੋ ਕਿੰਨੀ ਸਪੀਡ ਨਾਲ ਦੌੜੇ ਪਏ ਮੈਂ ਤਾਂ ਕਿਹਾ ਇੱਕ ਹੀ ਲਾਇਓ ਬਸ ਤੁਸੀਂ ਥੱਕ ਜਾਣਾ ਨਾ ਕਹਿੰਦੇ ਮੈਂ ਹੁਣ ਹਟਣਾ ਨਹੀਂ ਲਾਈ ਜਾਣੇ ਹੋਰ ਹੋਰ ਲੈ ਵੀ ਸ਼ਾਹ ਗਏ ਹੋ ਇੰਨੀ ਸਪੀਡ 'ਚ ਲੈ ਵੀ ਕਿੱਦਾਂ ਸਾਧਨ ਚੜਿਆ ਮੈਂ ਤਾਂ ਲਾ ਲਿਆ ਹੁਣ ਮੇਰੀ ਵਾਰੀ ਤੂੰ ਲਾ ਕੇ ਦੱਸ ਤੂੰ ਕਿੱਥੇ ਬਣਾਉਂਦੀ ਮੈਨੂੰ ਕਹਿੰਦੀ ਸੀ ਹੈ ਹੈਂ ਤੁਸੀਂ ਸੋਲੋ ਕਰਦੇ ਆ ਤੇ ਵੀਡੀਓ ਬਣਾਈ ਜਾਂਦੀ ਆ ਬੈਠ ਕੇ ਚੱਲ ਤੂੰ ਵੀ ਲਾ ਮੈਂ ਤੇ ਐਦਾਂ ਨਹੀਂ ਸਵੇਰੇ ਤੇ ਤੁਰ ਲੈਣੀ ਮੈਂ ਤੇ ਤੁਰ ਲੈਣੀ ਮੈਂ ਤੇ ਨਹੀਂ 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 ਕਰਨਾ ਪੈਣਾ ਤੈਨੂੰ ਮੈਂ ਤੇ ਦੀ ਇੱਕ ਅੱਧੇ ਨਾਲ ਚਲੋ ਠੀਕ ਹੈ ਜੀ ਮਿਲਦੇ ਤੁਹਾਨੂੰ ਹੋਰ ਕੀ ਮੇਰਾ ਸਾਹ ਹੈ ਕਹਿੰਦੀ ਕਿ ਨਾ ਇੱਥੇ ਵੀਡੀਓ ਬਣਾਈ ਜਾਂਦੀ ਚੱਲ ਚੱਲ ਰਨਿੰਗ ਲਾ ਤੇ ਤੇ ਦੋ ਚੱਕਰ ਪੂਰੇ ਕਰ ਚਲੋ ਚਲੋ ਸਵੇਰੇ ਜੇ ਵਾਕ ਕਰਨ ਆਈ ਹੈ ਤਾਂ ਭਾਈ ਵਾਕ ਕਰੋ ਨਾ ਇੱਥੇ ਵੀਡੀਓ ਥੋੜ੍ਹੀਆਂ ਬਣਾਉਣੀਆਂ लो जी एक चक्कर मसी कंप्लीट होया इधरों गई सी यह आ पूरा चक्कर कवर किया इन्हें हूँ इतने आन के पहुँच गई आ स्पीड देखो ये कि है वैसे तो जॉगिंग करते पे है ये तो रिसो रिस फस गई थोड़ी जी कोई नहीं देखो देखो जरा हम हाल है स्पीड थोड़ी जी सारा चढ़ना ही है मूँह देखे था देखे जा दसी जरा मूँह अपना हसदी कदू पई है नवी गल है कुछ है चलो ठीक है जी मिलते हैं हाँ जी सैर असी कर ली है पांच पांच चक्कर असी लगा ले है जिना चो मैं दो दौड़ लगा ना देखो फिर अगे की कर दे तो बाद मिलते हैं देखो जी हुण एक्सरसाइज हो रही है करते पे हुण एक्सरसाइज सैर तो कर ली है हम उस तो बाद कहते मैं एक्सरसाइज ही करनी है करते होंगे वैसे आदत है इन्हें ओह देखी जाओ हूँ चलो इतने भी थोड़ी एक्सरसाइज वगैरह कर लेंगे बाहर भी साढ़े जिदा पार्क से ना इतने स्पेशल मशीन लगी हुई एक्सरसाइज करने वाली इस बाद असं उत्थे जावांगे तो उत्थे थोड़ी एक्सरसाइज करांगे तुहानू दिखावांगे थोड़ी जी मैं भी कर लवां लत्तां लुत्तां सिद्धियां बाद च कर लैनी आ बाद च कर लैनी कोई गल नहीं मैं तुसीं कर लो गल कोई नहीं तुसीं कर लो गल देखो बस समझो कबूतर उड़े समझो कबूतर उड़न डे बावां सिद्धियां बिना बावां सिद्धियां नहीं होंदियां तेरे को चलो हाँ थोड़ी लत्तां कर ला गोडियां दी भी हाँ जी हाँ ये होंगी गोडे वाली ठीक है वो नहीं होंगे एक लत्त अगे करके जब बेंड करते हैं और गोडे एक्सरसाइज जी होंगी है वो कर हाँ यार हाँ तेरे गोडे घट जाने बस गल जिन्हें मर्जी करा लो तेरे को
ਚਲੋ ਠੀਕ ਹੈ, ਬਾਕੀ ਉੱਧਰ ਮਿਲਦੇ ਉਹ ਤਾਂ ਐਕਸਰਸਾਈਜ਼ਾਂ ਵਾਲੀਆਂ ਮਸ਼ੀਨਾਂ ਲੱਗੀਆਂ ਮੈਂ ਥੋੜ੍ਹੇ ਪਾਰਕ ਵਿੱਚ, ਉਹ ਛੋਟਾ ਮੋਟਾ ਕਰਦੇ ਕਿਉਂਕਿ ਇਹ ਤਾਂ ਮੰਨਦਾ ਹਾਲ ਹੈ, ਉੱਥੇ ਕਰਾਉਂਦੇ ਹਾਂ ਪੈਰਾਂ ਦੀ ਐਕਸਰਸਾਈਜ਼ ਇਹਨੂੰ ਮੈਂ ਅਤੇ ਲੱਤਾਂ ਦੀ, ਠੀਕ ਹੈ ਮਿਲਦੇ ਹਾਂ ਜੀ। ਹਾਂਜੀ ਅਸੀਂ ਪਹੁੰਚ ਗਏ ਹਾਂ ਪਾਰਕ ਵਿੱਚ ਜਿੱਥੇ ਆ ਐਕਸਰਸਾਈਜ਼ ਵਗੈਰਾ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਅਤੇ ਉਹ ਬੰਦਾ ਸਫਾਈ ਕਰਦਾ ਪਿਆ, ਕਹਿੰਦਾ 5-7 ਮਿੰਟ ਰੁਕ ਜਾਓ ਮੈਨੂੰ ਸਫਾਈ ਕਰ ਲੈਂਦੋ ਫਿਰ ਤੁਸੀਂ ਕਰਿਓ ਐਕਸਰਸਾਈਜ਼। ਹਾਂਜੀ ਇਹ ਡੇਲੀ ਜਿੱਦਾਂ ਕਰਦੇ ਹਾਂ ਨਾ ਸਫਾਈ, ਅਸੀਂ ਕੋਈ ਗੱਲ ਨਹੀਂ ਅਸੀਂ ਰੁਕ ਜਾਂਦੇ ਹਾਂ, ਉਨੀ ਦੇਰ ਤੱਕ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਕਰਨੀਆਂ ਨੇ ਐਕਸਰਸਾਈਜ਼, ਮੈਂ ਵੀ ਕਰਾਂਗੀ ਥੋੜ੍ਹੀ ਜੀ। ਚਲੋ ਠੀਕ ਹੈ ਮਿਲਦੇ ਹਾਂ ਤੁਹਾਨੂੰ। ਹਾਂਜੀ ਆ ਦੇਖੋ ਇਹ ਤਾਂ ਰਨਿੰਗ ਕਰਨ ਲੱਗ ਗਏ ਆ, ਅਤੇ ਬਾਕੀ ਇਹਨਾਂ ਨਾਲ ਗੱਲਬਾਤ ਕਰਕੇ ਦੱਸਦੇ ਹਾਂ ਕੀ ਦੱਸਦੇ ਆ। ਹਾਂ ਦੇਖੋ ਜੀ ਰਨਿੰਗ ਹੋਣ ਲੱਗ ਗਈ। ਹਾਂਜੀ ਕਰਤਾ ਸ਼ੁਰੂ ਆਪਣਾ ਕੰਮ, ਦੱਸ ਦੋ ਇਹ ਕੀ ਕਰਦੇ ਪਏ ਆ ਤੁਸੀਂ ਤੇ ਕਾਹਦੇ ਵਾਸਤੇ ਆ? ਜਿੱਦਾਂ ਜੀ ਆਪਣੇ ਰਨਿੰਗ ਮਸ਼ੀਨਾਂ ਹੁੰਦੀਆਂ ਸਾਡੇ, ਹਾਂਜੀ ਜਿੰਮਾਂ ਦੇ ਵਿੱਚ ਉਹੀ ਚੀਜ਼ ਆ ਇਹ, ਇਹ ਨਾ ਰਨਿੰਗ ਹੀ ਕਰ ਰਹੇ ਆ ਇਸ ਟਾਈਮ। ਹਾਂਜੀ ਜਿੰਨਾ ਕਿ ਆਪਣੇ ਕੋਲ ਸਰੀਰ ਗਰਮ ਹੁੰਦਾ ਪਿਆ, ਮੱਟ ਬਿਲਕੁਲ ਸਹੀ ਹੋ ਜਾਂਦਾ। ਹਾਂਜੀ ਇਹ ਡਿਪੈਂਡ ਕਰਦਾ ਆਪ ਤੇ ਕਿੰਨੀ ਦੇਰ ਹੋਣਾ ਕਿੰਨ ਨਹੀਂ, ਤੇ ਤੇ ਕਰੋ ਇਹਨੂੰ ਪੈਕ ਵੀ ਕਰ ਸਕਦੇ ਤਾਂ ਇਹਦਾ ਜ਼ਿਆਦਾ ਜ਼ੋਰ ਲੱਗਦਾ ਬੈਗ 'ਚ। ਹਾਂਜੀ ਆ ਜਾਂਦੀ ਨੱਤੀ ਲੱਗਦੀ ਹੈ ਸਾਨੂੰ ਤਾਂ, ਮਤਲਬ ਜੀ ਪਸੀਨੇ ਕੱਢਣ ਨਾਲ ਜੀ ਨਿਕਲਿਆ ਪਸੀਨਾ ਤੁਹਾਡਾ ਨਿਕਲਦਾ ਪਿਆ ਉੱਥੇ ਆ ਤਾਂ ਰਨਿੰਗ ਕਰਕੇ ਆਇਆ ਕਹਿੰਦੀ ਪਸੀਨਾ ਨਿਕਲਿਆ ਹੋਇਆ। ਚਲੋ ਕਰਨਾ ਮੈਂ ਵੀ ਕਰ ਲੈਂਦੀ, ਪਹਿਲਾਂ ਤੁਸੀਂ ਕਰ ਲਓ ਨਾ। ਚਲੋ ਮਿਲਦੇ ਹਾਂ ਤੁਹਾਨੂੰ ਜੀ। ਹਾਂਜੀ ਦੂਸਰੀ ਐਕਸਰਸਾਈਜ਼ ਜੀ ਹੁਣ ਇਹ ਕਰਨ ਲੱਗ ਗਏ, ਇਹ ਦੱਸਦੇ ਹੁਣ ਇਹ ਕਾਹਦੇ ਵਾਸਤੇ ਹੈ ਇਹ ਵੀ ਦੱਸ ਦਿਓ ਜੀ। ਆਪਣੀਆਂ ਬਾਹਾਂ ਵਾਸਤੇ, ਹਾਂ ਤੇ ਜਿਹੜੀ ਆਪਣੀਆਂ ਚੈਸਟ ਨਹੀਂ ਹੈ ਹਾਂ ਉਹਦੇ ਵਾਸਤੇ, ਜਿੱਦਾਂ ਬੈਂਚ ਪ੍ਰੈਸ ਕਰਦੇ ਆ ਠੀਕ ਹੈ, ਆ ਮੋਢਿਆਂ ਦਾ ਵੀ ਜ਼ੋਰ ਪੂਰਾ ਪੈਂਦਾ ਜੀ। ਹਾਂਜੀ ਤੇ ਬਾਹਾਂ ਤੇ ਵੀ ਇਹ ਉਹ ਐਕਸਰਸਾਈਜ਼ ਹੈ, ਇਹਨੂੰ ਇੱਦਾਂ ਵੀ ਕਰ ਸਕਦੇ ਆ ਇਹਨੂੰ ਇੱਦਾਂ ਵੀ ਕਰ ਸਕਦੇ, ਸਾਡੇ ਤੇ ਡਿਪੈਂਡ ਕਰਦਾ ਜਿੱਦਾਂ ਇਹਦੀ ਫੀਲ ਕਰੋਗੇ ਨਾਲ। ਹਾਂਜੀ ਭਾਰ ਹੈ ਬਾਹਾਂ ਦੁਖਣ ਲੱਗ ਜਾਣੀਆਂ ਭਾਰ ਹੈ ਤਸੱਲੀ ਹੋ ਜਾਂਦੀ ਕਰਕੇ ਐਕਸਰਸਾਈਜ਼। ਤੁਸੀਂ ਕਰ ਸਕਦੇ ਲਟਕਣ ਲੱਗ ਪਏ ਹੁਣ ਲੰਬੇ ਹੁੰਦੇ ਵੇ ਹੁਣ ਲੰਬੇ ਹੁੰਦੇ ਵੇ ਉਹ ਉਹ ਦੇਖੋ ਉਹ ਦੇਖੋ ਪੁੱਠੇ ਪੰਗੇ ਬਸ ਕਰੋ ਇਹ ਕੀ ਹੈ ਚੈਸਟ ਦੇ ਬਾਹਾਂ ਦੀ ਠੀਕ ਚਲੋ ਹੁਣ ਬਸ ਕਰੋ ਤੁਸੀਂ ਬਹੁਤ ਕਰ ਲਈ ਹੁਣ ਮੈਂ ਵੀ ਕਰ ਲਵਾਂ ਮੈਂ ਸਿਰਫ ਰਨਿੰਗ ਕਰਨੀ ਮੈਂ ਸਿਰਫ ਹੋਰ ਨਹੀਂ ਮੈਂ ਕਰਨੀ ਸਿਰਫ ਰਨਿੰਗ ਕਰਨੀ ਮੈਂ ਹਾਂਜੀ ਲੈ ਹਜੇ ਤੱਕ 2 ਮਿੰਟ ਹੋਏ ਆ ਇਹਨੂੰ ਹੁਣ ਹੀ ਦੇਖ ਲਓ ਕਿੱਦਾਂ ਕੋਈ ਨਹੀਂ ਅੱਛੀ ਗੱਲ ਹੈ ਐਕਸਰਸਾਈਜ਼ ਹੈ ਲੋਕਾਂ ਨੂੰ ਤਾਂ ਬਹੁਤ ਕਹਿੰਦੇ ਜੀ ਐਕਸਰਸਾਈਜ਼ ਕਰੋ ਇਹ ਕਰੋ ਕਰਨੀ ਚਾਹੀਦੀ ਹੈ ਇਹ ਤਾਂ ਜੀ ਮੇਰੀ ਮੇਰੇ ਮਗਰ ਰੀਸੋਰੀਸ ਕਰਨ ਲੱਗ ਪਈ ਨਹੀਂ ਤਾਂ ਇਹ ਕਰਦੀ ਹੈ ਨਹੀਂ ਗੀ ਇਹ ਕੰਮ ਮੇਰੇ ਹੀ ਹੈ ਵੈਸੇ ਅੱਜ ਕਹਿੰਦੀ ਮੈਂ ਵੀ ਕਰਨਾ ਹੀ ਕਰਨਾ ਹੁਣ ਇਹ ਨਹੀਂ ਪਤਾ ਕਾਹਦੇ ਵਾਸਤੇ ਇਹ ਤੁਹਾਨੂੰ ਦੱਸਣ ਵਾਸਤੇ ਕਰਦੀ ਵੀ ਪਤਾ ਨਹੀਂ ਨਹੀਂ ਮੈਂ ਪਤਲੀ ਹੋਣ ਵਾਸਤੇ ਕਰਦੀ ਨਾ ਪਤਲੀ ਕਿੱਥੇ ਹੈ ਦੱਸੋ ਤੁਸੀਂ ਇਹ ਮੋਟੀ ਹੈਗੀ ਇਹ ਮੋਟੀ ਮੈਨੂੰ ਤਾਂ ਲੱਗਦੀ ਨਹੀਂ ਕਿਸੇ ਪਾਸੋਂ ਠੀਕ ਹੈ ਲੈ ਮੋਟੀ ਹੈ ਜੀ ਇਹ ਕਰਨੇ ਆ ਤੂੰ 300 ਠੀਕ ਹੈ ਅੱਜ ਤੇ ਕੱਲ੍ਹ ਤੁਰਿਆ ਨਹੀਂ ਜਾਣਾ ਇਹੀ ਕਰਨੀ ਹੈ ਹੋਰ ਵੀ ਕੋਈ ਕਰਨੀ ਹੈ ਚਲੋ ਠੀਕ ਹੈ ਜੀ ਫਿਰ ਮਿਲਦੇ ਹਾਂ ਥੋੜ੍ਹਾ ਸਾਹ ਲੈ ਕੇ ਨਾ ਹਾਂਜੀ ਹੁਣ ਐਕਸਰਸਾਈਜ਼ਾਂ ਕੋਈ ਕਰ ਲਈਆਂ ਇੱਥੇ ਅਸੀਂ ਥੋੜ੍ਹੀ ਜਿਹੀ ਕੀਤੀ ਹੈ ਰੈਸਟ ਅਤੇ ਉਹ ਤੋਂ ਬਾਅਦ ਆਪਾਂ ਸੋਚਿਆ ਸਲਾਹ ਕੀਤੀ ਹੈ ਕਿ ਆਪਾਂ ਇਹ ਬਲੋਕ ਦੀ ਐਂਡਿੰਗ ਵੀ ਇੱਥੇ ਕਰ ਜਾਈਏ ਪਾਰਕ ਦੇ ਵਿੱਚ ਬਾਹਰ ਕਿਉਂਕਿ ਹੁਣ ਹਵਾ ਬਹੁਤ ਵਧੀਆ ਹੈ ਸਾਹ ਬਹੁਤ ਵਧੀਆ ਲੈ ਰਹੇ ਹਾਂ ਅਤੇ ਹੁਣ ਗੱਲਾਂ ਪਤਾ ਹੁਣ ਘਰ ਕਿੱਥੇ ਜਾ ਕੇ ਫਿਰ ਮੁੜ ਕੇ ਐਂਡਿੰਗ ਕਰਾਂਗੇ ਹੈ ਨਾ ਇੱਥੇ ਕਰ ਜਾਈਏ ਅਤੇ
ਤੁਸੀਂ ਕੁਝ ਬੋਲਣਾ ਦੱਸੋ। ਚਲੋ ਠੀਕ ਹੈ, ਤੁਸੀਂ ਦੱਸਿਓ ਸਾਨੂੰ ਜ਼ਰੂਰ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਇਹ ਟੂਰ ਮਾਰਨਿੰਗ ਵਾਕ ਦਾ। ਟੂਰ ਇੱਥੇ ਕਿਹੜੇ ਵਿਆਹ ਤੇ ਗਏ ਆ ਜਾਂ ਕਿਤੇ ਹੋਰ ਗਏ ਆ? ਟੂਰ ਹੈ ਮਾਰਨਿੰਗ ਵਾਕ ਹੈ ਜੀ, ਨਾਰਮਲ ਸੈਰ ਜਿਹੜੀ ਕਰਦੇ ਆ ਅਸੀਂ ਉਹ ਕੀਤੀ ਹੈ। ਠੀਕ ਹੈ, ਅਸੀਂ ਉਹਨੂੰ ਸਿਰਫ ਇਹਦੇ ਵਿੱਚ ਇੱਕ ਮੂਮੈਂਟ ਬਣਾ ਕੇ ਕੈਪਚਰ ਕਰਕੇ ਤੁਹਾਡੇ ਸਾਹਮਣੇ ਵੀਡੀਓ ਦੇ ਰੂਪ ਵਿੱਚ ਪੇਸ਼ ਕੀਤੀ ਹੈ। ਜੇ ਤੁਹਾਨੂੰ ਪਸੰਦ ਆਈ ਹੋਵੇ, ਵੈਸੇ ਤਾਂ ਮਾਰਨਿੰਗ ਵਾਕ ਦੀ ਚੀਜ਼ ਹੈ ਪਸੰਦ ਆਉਣੀ ਵੀ ਚਾਹੀਦੀ ਹੈ, ਕਿਉਂਕਿ ਮਾਰਨਿੰਗ ਵਾਕ ਹੈਲਥ ਇਜ਼ ਅ ਵੈਲਥ, ਹੈਲਥ ਨਾਲ ਰਿਲੇਟਡ ਹੈ ਸਾਰਾ ਕੁਛ। ਅੱਜ ਕੱਲ੍ਹ ਹੈਲਥ ਨੂੰ ਲੈ ਕੇ ਤਾਂ ਮੇਨ ਪ੍ਰੋਬਲਮਾਂ ਚੱਲਦੀਆਂ ਪਈਆਂ, ਇਸ ਕਰਕੇ ਇਹ ਤੁਸੀਂ ਐਕਸਰਸਾਈਜ਼ ਯੋਗਾ ਨਹੀਂ ਕੋਈ ਦੌੜ ਭੱਜ ਸਕਦਾ, ਕੋਈ ਪ੍ਰੋਬਲਮ ਹੁੰਦੀ ਹੈ ਤਾਂ ਯੋਗਾ ਜ਼ਰੂਰ ਕਰੋ। ਠੀਕ ਹੈ ਜੀ, ਕਿ ਯੋਗਾ ਕਰੋਗੇ ਉਹਦੇ ਨਾਲ ਵੀ ਹੈ ਕਿ ਤੁਹਾਡੀ ਇਮਿਊਨਿਟੀ ਵਧੇਗੀ, ਅਤੇ ਜਿਹਦੇ ਨਾਲ ਭਾਈ ਤੁਸੀਂ ਤੰਦਰੁਸਤ ਰਹੋਗੇ। ਤੁਸੀਂ ਤੰਦਰੁਸਤ ਹੈ ਤਾਂ ਸਮਝੋ ਸਭ ਕੁਛ ਠੀਕ ਹੈ, ਜਾਨ ਹੈ ਅਤੇ ਜਹਾਨ ਹੈ। ਠੀਕ ਹੈ, ਐਂਡ ਵਿੱਚ ਅਸੀਂ ਇਹੀ ਕਹਿੰਦੇ ਹਾਂ, ਨਾਲ ਹੀ ਇਹ ਬਲੌਗ ਦਾ ਐਂਡ ਕਰਦੇ ਹਾਂ। ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਪਲੀਜ਼। ਕਹਿੰਦੇ ਆਪਾਂ ਹਰ ਵਾਰੀ ਹੁੰਦੇ ਹਾਂ ਲਾਈਕ ਸ਼ੇਅਰ ਕਮੈਂਟ, ਪਰ ਮਰਜ਼ੀ ਤੁਹਾਡੀ ਹੈ ਕਿ ਤੁਸੀਂ ਲਾਈਕ ਸ਼ੇਅਰ ਕਮੈਂਟ ਅਤੇ ਸਬਸਕ੍ਰਾਈਬ ਕਰਨਾ ਜਾਂ ਨਹੀਂ ਕਰਨਾ। ਅਸੀਂ ਆਪਣਾ ਫਰਜ਼ ਪੂਰਾ ਕਰਤਾ, ਬਾਕੀ ਹੁਣ ਤੁਹਾਡੀ ਮਰਜ਼ੀ ਹੈ ਔਰ ਤੁਹਾਡੀ ਮਰਜ਼ੀ ਪੂਰੀ ਹੋਵੇ। ਅਸੀਂ ਤਾਂ ਆਪਣਾ ਕੰਮ ਇੱਦਾਂ ਕਰਦੇ ਪਏ ਹਾਂ, ਤੁਹਾਨੂੰ ਵਧੀਆ ਲੱਗੋ ਤੁਸੀਂ ਆਪ ਹੀ ਲਾਈਕ ਕਮੈਂਟ ਦਿਓਗੇ, ਨਹੀਂ ਤਾਂ ਭਾਈ ਆਪਾਂ ਹੁਣ ਜ਼ਬਰਦਸਤੀ ਤਾਂ ਕਰਾਉਣਾ ਉਰੇ ਤੁਹਾਡੇ ਕੋਲੋਂ। ਠੀਕ ਹੈ, ਇਹਦੇ ਨਾਲ ਹੀ ਅਸੀਂ ਇਹ ਬਲੌਗ ਦਾ ਐਂਡ ਕਰਦੇ ਹਾਂ ਅਤੇ ਫਿਰ ਮਿਲਾਂਗੇ ਨਵੇਂ ਬਲੌਗ ਨਵੀਂ ਵੀਡੀਓ 'ਚ, ਉਹ ਫਿਰ ਉਦੋਂ ਤੱਕ ਅਸੀਂ ਕਰਦੇ ਹਾਂ। ਓਕੇ, ਬਾਏ ਬਾਏ, ਈ ਗੁੱਡ ਮੋਰਨਿੰਗ, ਕਿਉਂਕਿ ਹਜੇ ਤੱਕ ਮੋਰਨਿੰਗ ਹੀ ਹੈ ਇੱਥੇ। ਹੁਣ ਆਪਾਂ ਘਰ ਜਾ ਕੇ ਆਪਣਾ ਜਿੱਦਾਂ ਵੀ ਹੈ ਬਾਤ ਬੂਤ ਕਰਾਂਗੇ, ਉਹ ਤੋਂ ਬਾਅਦ ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਇਹਦੇ ਨਾਲ ਹੀ ਅਸੀਂ ਕਰਦੇ ਹਾਂ ਇਸ ਬਲੌਗ ਦਾ ਐਂਡ ਅਤੇ ਓਕੇ, ਬਾਏ ਬਾਏ।